ਮੋਮ ਡੈਡ ਦਾ ਵੀਜ਼ਾ ਲਾਉਣਾ, ਸੁਪਰ ਲਾਵਾਂ ਕਿ ਵਿਜ਼ਟਰ ਲਾਵਾਂ, ਆਪੇ ਲਾਵਾਂ ਕਿ ਏਜੰਟ ਤੋਂ ਲਾਵਾਂ। ਏਜੰਟ ਤੋਂ ਲਵਾਵਾਂ ਉਹਨੇ ਫੀਸ ਵੀ ਬਹੁਤ ਲੈਣੀ ਆ ਅਤੇ ਡਾਟਾ ਵੀ ਸਾਰਾ ਮੇਰੇ ਤੋਂ ਭਰਾਉਣਾ। ਇਸ ਤੋਂ ਚੰਗਾ ਮੈਂ ਆਪੇ ਨਾ ਲਾ ਲਾਂ। ਜੇ ਆਪੇ ਲਾਵਾਂ ਕੁਝ ਸਮਝ ਨਾ ਆਇਆ ਫਿਰ ਜੱਸੀ ਹੈਗਾ, ਟੈਨਸ਼ਨ ਨਹੀਂ ਲੈਣੀ। ਹਾਂਜੀ ਦੋਸਤੋ, ਜੇ ਤੁਸੀਂ ਵੀ ਵੀਜ਼ਾ ਲਾਉਣ ਬਾਰੇ ਸੋਚ ਰਹੇ ਹੋ ਅਤੇ ਵੀਜ਼ੇ ਬਾਰੇ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਇਸ ਵੀਡੀਓ 'ਚ ਮੈਂ ਦੱਸੂੰਗਾ ਸੁਪਰ ਵੀਜ਼ਾ ਲਾਉਣ ਦੇ ਸਾਰੇ ਸਟੈਪ, ਅਕਾਊਂਟ ਕ੍ਰੀਏਟ ਕਿੱਦਾਂ ਕਰਾਉਣਾ, ਮੈਡੀਕਲ ਕਿੱਦਾਂ ਕਰਾਉਣਾ, ਇੰਸ਼ੋਰੈਂਸ ਕਿੱਦਾਂ ਲੈਣੀ ਆ, ਬਾਇਓਮੈਟ੍ਰਿਕ ਕਿੱਦਾਂ ਹੁੰਦਾ ਅਤੇ ਲਾਸਟ ਹੈ ਵੀਜ਼ਾ ਸਟੈਂਪਿੰਗ। ਤੁਸੀਂ ਵੀ ਮੇਰੀ ਤਰ੍ਹਾਂ ਆਪਣੇ ਮੋਮ ਡੈਡ ਦਾ ਵੀਜ਼ਾ ਖੁਦ ਲਾ ਸਕਦੇ ਹੋ। ਸੁਪਰ ਵੀਜ਼ਾ ਤੁਹਾਨੂੰ 10 ਸਾਲ ਦੀ ਲੈਂਥ ਲਈ ਮਿਲਦਾ, ਤੁਹਾਨੂੰ 10 ਸਾਲ ਵਾਸਤੇ ਮਿਲਦਾ ਵਾ ਅਤੇ ਇੱਕ ਵਾਰ 'ਚ ਤੁਸੀਂ 2 ਸਾਲ ਤੱਕ ਰਹਿ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਜਿੰਨੀ ਮਰਜ਼ੀ ਵਾਰ ਇਨ ਆਊਟ ਕਰ ਸਕਦੇ ਹੋ ਕੈਨੇਡਾ ਤੋਂ। ਉਸ ਤੋਂ ਬਾਅਦ ਇੱਕ ਕੰਡੀਸ਼ਨ ਹੋਰ ਹੁੰਦੀ ਹੈ ਸੁਪਰ ਵੀਜ਼ਾ ਵਿੱਚ। ਸੁਪਰ ਵੀਜ਼ਾ ਲਾਉਣ ਵਾਸਤੇ ਤੁਹਾਡੇ ਬੱਚੇ ਉਹ ਕੈਨੇਡਾ 'ਚ ਜਾਂ ਤਾਂ ਪਰਮਾਨੈਂਟ ਰੈਜ਼ੀਡੈਂਟ ਉਹ ਪੱਕੇ ਹੋਣੇ ਚਾਹੀਦੇ ਆ ਜਾਂ ਫਿਰ ਕੈਨੇਡਾ 'ਚ ਸਿਟੀਜ਼ਨ ਹੋਣੇ ਚਾਹੀਦੇ ਆ। ਇਹ ਕੰਡੀਸ਼ਨ ਹੈ ਸੁਪਰ ਵੀਜ਼ਾ ਦੀ। ਅਤੇ ਅਗਰ ਤੁਸੀਂ ਇਹਨਾਂ ਵਿੱਚ ਨਹੀਂ ਐਲੀਜੀਬਲ ਹੋ ਤਾਂ ਤੁਸੀਂ ਵਿਜ਼ਟਰ ਵੀਜ਼ਾ ਲਾ ਸਕਦੇ ਹੋ। ਦੂਸਰੀ ਰਿਕੁਆਇਰਮੈਂਟ ਹੈ ਕਿ ਉਹ ਕੈਨੇਡਾ ਤੋਂ ਆਊਟਸਾਈਡ ਹੋਣੇ ਚਾਹੀਦੇ, ਮਤਲਬ ਕੈਨੇਡਾ 'ਚ ਨਹੀਂ ਹੋਣੇ ਚਾਹੀਦੇ। ਠੀਕ ਹੈ। ਤੀਸਰੀ ਹੈ ਕਿ ਤੁਹਾਨੂੰ ਇੱਕ ਇੰਸ਼ੋਰੈਂਸ ਲੈਣੀ ਪਏਗੀ ਕੈਨੇਡੀਅਨ ਕੰਪਨੀ ਤੋਂ, ਜਿਸ ਦੀ ਕਵਰੇਜ ਮਿਨੀਮਮ ਜੋ ਤੁਸੀਂ ਕਵਰੇਜ ਲੈਣੀ ਹੈ ਉਹ $1 ਲੱਖ ਮਿਨੀਮਮ ਤੁਸੀਂ ਬਾਏ ਕਰਨੀ ਹੈ ਅਤੇ ਉਹਦੀ 1 ਸਾਲ ਦੀ ਕਵਰੇਜ ਤੁਸੀਂ ਐਡਵਾਂਸ ਉਹਦੀ ਫੀਸ ਪੇ ਕਰਕੇ ਉਹਦਾ ਪ੍ਰੂਫ, ਉਹਦੀ ਰਿਸਿਪਟ ਤੁਸੀਂ ਅਪਲੋਡ ਕਰਨੀ ਹੈ ਜਦੋਂ ਤੁਸੀਂ ਅਕਾਊਂਟ ਕ੍ਰੀਏਟ ਕਰੋਗੇ। ਉਸ ਤੋਂ ਬਾਅਦ ਇੱਕ ਤੁਹਾਨੂੰ ਲੈਟਰ ਆਫ ਇਨਵੀਟੇਸ਼ਨ ਚਾਹੀਦਾ ਵਾ। ਉਸ 'ਚ ਤੁਹਾਡੇ ਬੱਚੇ ਲਿਖਣਗੇ ਆਪਣਾ ਸਾਰੀ ਡਿਟੇਲ, ਉਹ ਕਿੱਥੇ ਰਹਿ ਰਹੇ ਆ, ਉਹਨਾਂ ਦਾ ਨਾਮ ਕੀ ਹੈ, ਡੇਟ ਆਫ ਬਰਥ ਕੀ ਆ, ਉਹਨਾਂ ਦੀ ਫੈਮਿਲੀ 'ਚ ਕਿਹੜੇ ਮੈਂਬਰ ਆ, ਐਂਡ ਉਹ ਤੁਹਾਨੂੰ ਫਾਈਨੈਂਸ਼ੀਅਲੀ ਸਪੋਰਟ ਕਰਨਗੇ, ਉਹ ਤੁਹਾਡੇ ਰਹਿਣ ਦਾ ਪ੍ਰਬੰਧ ਕਰਨਗੇ। ਅਤੇ ਇੱਕ ਮਿਨੀਮਮ ਇਨਕਮ ਵੀ ਹੁੰਦੀ ਆ, ਉਹ ਫੈਮਿਲੀ ਮੈਂਬਰਸ ਦੇ ਅਕੋਰਡਿੰਗ ਡਿਫਾਈਨ ਹੁੰਦੀ ਆ। ਜੇ ਤੁਸੀਂ 4 ਮੈਂਬਰ ਆ, 5 ਮੈਂਬਰ ਆ, 6 ਮੈਂਬਰ ਆ, ਜਿੰਨੇ ਫੈਮਿਲੀ ਮੈਂਬਰ ਆ ਉਹਨਾਂ ਦੀ ਇੰਨੀ ਇਨਕਮ ਮਿਨੀਮਮ ਹੋਣੀ ਚਾਹੀਦੀ ਹੈ। ਉਹ ਉਸ ਦੇ ਅਕੋਰਡਿੰਗ ਹੀ ਤੁਸੀਂ ਐਲੀਜੀਬਲ ਹੋ ਫਾਈਲ ਲਾਉਣ ਲਈ। ਉਹ ਤੁਹਾਨੂੰ ਪ੍ਰੂਫ ਦੇਣਾ ਪਏਗਾ ਐਜ਼ ਏ ਇਨਕਮ ਦਾ ਕਿ ਤੁਹਾਡੀ ਇੰਨੀ ਜੋ ਉਹਨਾਂ ਦੀ ਕੱਟ ਆਫ ਹੈ ਮਿਨੀਮਮ, ਉਹਨੂੰ ਤੁਸੀਂ ਮੀਟ ਕਰ ਰਹੇ ਹੋ। ਇਹ ਸਾਰੀਆਂ ਕੰਡੀਸ਼ਨਸ ਆ। ਇਸ ਤੋਂ ਬਾਅਦ ਤੁਸੀਂ ਇੱਕ ਮੈਡੀਕਲ ਐਗਜ਼ਾਮ ਦੇਣਾ ਵਾ। ਜੋ ਪੇਰੈਂਟਸ ਨੇ ਮੈਡੀਕਲ ਐਗਜ਼ਾਮ ਦੇਣਾ ਹੈ ਇੰਡੀਆ ਤੋਂ, ਉਹ ਵੀ ਤੁਹਾਨੂੰ ਮੈਂ ਦੱਸੂੰਗਾ ਕਿ ਉਹ ਮੈਡੀਕਲ ਐਗਜ਼ਾਮ ਕਿਵੇਂ ਬੁੱਕ ਕਰਾ ਸਕਦੇ, ਉਹਦੀ ਫੀਸ ਕਿੰਨੀ ਹੁੰਦੀ ਆ ਅਤੇ ਕਿੱਥੇ ਹੁੰਦਾ ਵਾ। ਠੀਕ ਹੈ। ਉਸ ਤੋਂ ਬਾਅਦ ਗੱਲ ਕਰੀਏ ਡਾਕੂਮੈਂਟਸ ਜੋ ਪੇਰੈਂਟਸ ਵੱਲੋਂ ਰਿਕੁਆਇਰਡ ਹੈ। ਸਭ ਤੋਂ ਪਹਿਲਾਂ ਆ ਕਿ ਪਾਸਪੋਰਟ ਚਾਹੀਦਾ ਵਾ ਅਤੇ ਪਾਸਪੋਰਟ ਸਾਈਜ਼ ਫੋਟੋਗ੍ਰਾਫਸ। ਅਤੇ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਦੀ ਡਾਇਮੈਂਸ਼ਨਸ ਉਹਦਾ ਮੈਂ ਲਿੰਕ ਨੀਚੇ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਤੁਸੀਂ ਚੈੱਕ ਕਰ ਲਿਓ ਕਿ ਉਹ ਫੋਟੋ ਦਾ ਸਾਈਜ਼ ਕੀ ਹੋਣਾ ਚਾਹੀਦਾ ਵਾ। ਉਸ ਤੋਂ ਬਾਅਦ ਗਵਰਨਮੈਂਟ ID ਚਾਹੀਦੀ ਆ, ਲਾਈਕ ਆਧਾਰ ਕਾਰਡ ਹੋ ਗਿਆ। ਫਿਰ ਅਕਾਊਂਟ 'ਚ ਬੈਲੈਂਸ ਸ਼ੋ ਕਰਨਾ ਪਏਗਾ ਕਿ ਤੁਹਾਡੇ ਅਕਾਊਂਟ ਵਿੱਚ ਕਿੰਨਾ ਬੈਲੈਂਸ ਹੈ, ਤੁਹਾਡੇ ਪੇਰੈਂਟਸ ਦੇ ਅਕਾਊਂਟ ਵਿੱਚ ਜਾਂ ਬੱਚਿਆਂ ਦੇ ਪਰਸਪੈਕਟਿਵ ਤੋਂ ਪੇਰੈਂਟਸ ਕੋਲ ਕਿੰਨਾ ਬੈਲੈਂਸ ਹੈ, ਉਹ ਕਿੰਨਾ ਸਪੈਂਡ ਕਰ ਸਕਦੇ ਐਜ਼ ਇੱਕ ਅਮਾਊਂਟ ਲਿਖਣੀ ਪੈਂਦੀ ਹੈ। ਮੈਰਿਜ ਸਰਟੀਫਿਕੇਟ ਚਾਹੀਦਾ ਵਾ ਅਤੇ ਐਜੂਕੇਸ਼ਨਲ ਇਨਫੋਰਮੇਸ਼ਨ ਚਾਹੀਦੀ ਆ। ਜੇ ਤੁਹਾਡੇ ਕੋਲ ਮੈਰਿਜ ਸਰਟੀਫਿਕੇਟ ਨਹੀਂ ਆ, ਤੁਸੀਂ ਮੈਰਿਜ ਦਾ ਕਾਰਡ, ਵਿਆਹ ਦਾ ਕਾਰਡ ਲਾ ਸਕਦੇ ਹੋ। ਜੇ ਉਹ ਵੀ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਉੱਥੇ ਲਿਖ ਸਕਦੇ ਹੋ ਕਿ ਮੇਰੇ ਕੋਲ ਇਹ ਨਹੀਂ ਹੈਗੇ। ਅਤੇ ਉਸ ਤੋਂ ਬਾਅਦ ਗੱਲ ਕਰੀਏ ਐਜੂਕੇਸ਼ਨਲ ਇਨਫੋਰਮੇਸ਼ਨ। ਜੇ ਤੁਹਾਡੇ ਕੋਲ ਐਜੂਕੇਸ਼ਨ ਦੇ ਸਰਟੀਫਿਕੇਟਸ ਹੈਗੇ ਆ ਤਾਂ ਵੈਲ ਐਂਡ ਗੁੱਡ ਆ। ਜੇ ਨਹੀਂ ਹੈਗੇ ਤਾਂ ਤੁਸੀਂ ਇਨਫੋਰਮੇਸ਼ਨ ਪਾ ਸਕਦੇ ਹੋ, ਜੋ ਤੁਸੀਂ ਕਿੱਥੋਂ ਤੱਕ ਪੜ੍ਹੇ ਹੋ, ਹੈ ਨਾ। ਜੋ ਸਰਟੀਫਿਕੇਟਸ ਨਹੀਂ ਹੈ ਕੋਈ ਗੱਲ ਨਹੀਂ, ਤੁਸੀਂ ਇਨਫੋਰਮੇਸ਼ਨ ਨਹੀਂ ਪਾਣੀ, ਸਰਟੀਫਿਕੇਟ ਵੈਸੇ ਚਾਹੀਦੇ ਵੀ ਨਹੀਂ ਆ। ਚਾਈਲਡ ਵੱਲੋਂ ਕੀ ਚਾਹੀਦਾ ਵਾ, ਹੈ ਨਾ। ਲੈਟਰ ਆਫ ਇਨਵੀਟੇਸ਼ਨ। ਠੀਕ ਹੈ। ਲੈਟਰ ਆਫ ਇਨਵੀਟੇਸ਼ਨ 'ਚ ਕੀ ਹੁੰਦਾ, ਲੈਟਰ ਆਫ ਇਨਵੀਟੇਸ਼ਨ 'ਚ ਜੋ ਤੁਹਾਡਾ ਚਾਈਲਡ ਹੈ ਉਹ ਮੈਂਸ਼ਨ ਕਰੇਗਾ ਆਪਣਾ ਨਾਮ, ਡੇਟ ਆਫ ਬਰਥ, ਐਡਰੈਸ, ਫੋਨ ਨੰਬਰ, ਰਿਲੇਸ਼ਨਸ਼ਿਪ, ਉਹਦਾ ਪ੍ਰੂਫ ਵੀ ਦੇਣਾ ਪਏਗਾ ਅਤੇ ਤੁਸੀਂ ਕਿੰਨੀ ਦੇਰ ਲਈ ਕੈਨੇਡਾ ਆਉਣਾ ਵਾ, ਤੁਹਾਡੇ ਪੇਰੈਂਟਸ ਨੇ ਅਤੇ ਕਦੋਂ ਕੈਨੇਡਾ 'ਚੋਂ ਲੀਵ ਕਰਨਗੇ ਅਤੇ ਉਹਨਾਂ ਦੇ ਖਰਚੇ ਦਾ ਪ੍ਰਬੰਧ ਬੱਚੇ ਕਰਨਗੇ, ਉਹਨਾਂ ਦਾ ਰਹਿਣ ਦਾ ਪ੍ਰਬੰਧ ਕਰਨਗੇ ਜਾਂ ਨਹੀਂ, ਇਹ ਸਾਰਾ ਕੁਝ ਲਿਖਣਾ ਪਏਗਾ। ਚਾਈਲਡਸ ਦੀ ਇੱਕ ਇਨਵੀਟੇਸ਼ਨ ਲੈਟਰ, ਮਤਲਬ ਇੱਕ ਰਿਟਨ ਪ੍ਰੂਫ ਚਾਹੀਦਾ ਚਾਈਲਡਸ ਵੱਲੋਂ। ਅਤੇ ਪੇਰੈਂਟਸ ਵੱਲੋਂ ਕੀ ਚਾਹੀਦਾ, ਪੇਰੈਂਟਸ ਦਾ ਪੂਰਾ ਨਾਮ, ਡੇਟ ਆਫ ਬਰਥ, ਐਡਰੈਸ, ਫੋਨ ਨੰਬਰ, ਉਹਨਾਂ ਦੇ ਸਪਾਊਸ ਦੀ ਇਨਫੋਰਮੇਸ਼ਨ, ਉਹਨਾਂ ਦਾ ਜੋਬ ਟਾਈਟਲ, ਜੋਬ ਕੀ ਕਰ ਰਹੇ ਆ, ਅਤੇ ਉਹਨਾਂ ਦੀ ਫੋਟੋਗ੍ਰਾਫਸ ਚਾਹੀਦੀਆਂ, ਬੋਰਨ ਕਿੱਥੇ ਹੋਏ ਆ, ਉਹਨਾਂ ਦੇ ਪੇਰੈਂਟਸ ਦਾ ਵੀ ਡਾਟਾ ਚਾਹੀਦਾ ਹੁੰਦਾ ਵਾ। ਅਤੇ ਉਸ ਤੋਂ ਬਾਅਦ ਗੱਲ ਕਰੀਏ ਪ੍ਰੂਫ ਕੀ ਐਕਸੈਪਟ ਕਰਦੇ ਆ ਇਨਕਮ ਦਾ, ਉਹ ਤੁਹਾਡਾ T4 ਹੋ ਸਕਦਾ ਵਾ ਐਂਡ ਪੇ ਸਟੱਬ ਹੋ ਸਕਦੀਆਂ ਵਾ, ਬੈਂਕ ਸਟੇਟਮੈਂਟਸ ਦਿਖਾ ਦਿਓ ਐਂਡ ਜੋਬ ਕਿੱਥੇ ਕਰ ਰਹੇ ਹੋ ਤੁਸੀਂ ਉਹ ਦਿਖਾ ਦਿਓ
ਤੇ ਗੱਲ ਕਰੀਏ ਮੈਡੀਕਲ ਦੀ, ਤੇ ਮੈਡੀਕਲ ਰਿਕੁਆਇਰਡ ਆ, ਇਹ ਤੁਸੀਂ ਚੈੱਕ ਵੀ ਕਰ ਸਕਦੇ ਹੋ ਜਾ ਕੇ ਵੀ ਤੁਹਾਨੂੰ ਮੈਡੀਕਲ ਰਿਕੁਆਇਰਡ ਹੈ। ਉਹ ਤੁਹਾਡੇ ਤੁਸੀਂ ਕੰਟਰੀ ਚੂਜ਼ ਕਰਨੀ ਆ, ਵੀਜ਼ਾ ਟਾਈਪ ਚੂਜ਼ ਕਰਨਾ ਆ, ਤੇ ਉਹ ਇਨਫੋਰਮੇਸ਼ਨ ਫਿਲ ਕਰਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਨੂੰ ਮੈਡੀਕਲ ਦੇਣਾ ਪੈਣਾ ਜਾਂ ਨਹੀਂ। ਤੇ ਮੈਡੀਕਲ ਅਗਰ ਸੁਪਰ ਵੀਜ਼ਾ ਲਾਣੇ ਤਾਂ ਦੇਣਾ ਪਏਗਾ ਤੁਹਾਨੂੰ। ਤੇ ਮੈਡੀਕਲ ਕਿੱਦਾਂ ਬੁੱਕ ਕਰਾਉਣਾ ਹੈ, ਤੁਸੀਂ ਇਸ ਵੈਬਸਾਈਟ 'ਤੇ ਜਾਣਾ ਹੈ, ਸਰਚ ਕਰਨਾ ਇਨਫੋਰਮੇਸ਼ਨ, ਤੇ ਆਪਣਾ ਕੰਟਰੀ ਸਿਲੈਕਟ ਕਰਨੀ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਸੈਂਟਰਸ ਆ ਜਾਣਗੇ। ਲਾਈਕ ਪੰਜਾਬ 'ਚ ਤਾਂ ਤੁਸੀਂ ਸਰਚ ਮਾਰ ਲਓ ਹੈ ਨਾ, ਪੰਜਾਬ 'ਚ ਕਿੱਥੇ ਕਿੱਥੇ ਆ, ਤਾਂ ਸੈਂਟਰਸ ਨੂੰ ਤੁਸੀਂ ਕਾਲ ਵੀ ਕਰ ਸਕਦੇ ਹੋ ਕਿ ਮੈਂ ਮੈਡੀਕਲ ਕਰਵਾਉਣਾ। ਤੇ ਮੈਡੀਕਲ ਤੁਸੀਂ ਵੀਜ਼ਾ ਲਾਉਣ ਤੋਂ ਪਹਿਲਾਂ ਵੀ ਕਰਾ ਸਕਦੇ ਹੋ। ਤੇ ਆਈ ਵਿਲ ਰਿਕਮੈਂਡ, ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਕਿ ਤੁਸੀਂ ਮੈਡੀਕਲ ਹੈ ਵੀਜ਼ਾ ਲਾਉਣ ਤੋਂ ਪਹਿਲਾਂ ਹੀ ਸਟਾਰਟ ਕਰ ਲਓ। ਉਹ ਤੁਹਾਨੂੰ ਇੱਕ ਪ੍ਰੂਫ ਦੇ ਦੇਣਗੇ ਮੈਡੀਕਲ ਦਾ, ਤੇ ਉਹਦੇ 'ਤੇ ਟਰਾਈ ਕਰਿਓ, ਉਹਨਾਂ ਨੂੰ ਪੁੱਛੋ ਕਿ ਇੱਥੇ ਈ ਮੈਡੀਕਲ ਹੁੰਦਾ। ਈ ਮੈਡੀਕਲ ਇੱਕ ਫਾਰਮੈਟ ਹੈ, ਜਾਂ ਕਹਿ ਲਓ ਪੁੱਛ ਲਿਓ ਈ ਮੈਡੀਕਲ ਅਵੇਲੇਬਲ ਆ। ਈ ਮੈਡੀਕਲ ਆਪਾਂ ਬਾਅਦ 'ਚ ਅਪਲੋਡ ਕਰ ਦੇਣਾ ਜਦੋਂ ਅਕਾਊਂਟ ਕ੍ਰੀਏਟ ਹੁੰਦਾ ਵਾ। ਮੈਡੀਕਲ 'ਚ ਕੀ ਚਾਹੀਦਾ, ਤੁਸੀਂ ਆਪਣੀ ਆਈਡੀ ਲੈ ਜਿਓ, ਗਵਰਨਮੈਂਟ ਆਈਡੀ, ਪਾਸਪੋਰਟ ਲੈ ਜਿਓ, ਤੇ ਆਈ ਗਲਾਸਿਸ ਜੇ ਤੁਸੀਂ ਵੀਅਰ ਕਰਦੇ ਹੋ, ਐਂਡ ਜੇ ਤੁਹਾਨੂੰ ਕੋਈ ਤੁਹਾਡੀ ਮੈਡੀਕੇਸ਼ਨ ਚੱਲ ਰਹੀ ਹੈ ਜਾਂ ਤੁਹਾਡੀ ਕੋਈ ਹਿਸਟਰੀ ਹੈ ਨਾ, ਪਿੱਛੇ ਤੁਸੀਂ ਕੋਈ ਟਰੀਟਮੈਂਟ ਲੈ ਰਹੇ ਹੋ, ਉਹ ਵੀ ਤੁਹਾਨੂੰ ਦੱਸਣਾ ਪਏਗਾ ਮੈਡੀਕਲ ਵਿੱਚ। ਤੇ ਮੈਡੀਕਲ 'ਚ ਜਨਰਲ ਚੀਜ਼ਾਂ ਹੁੰਦੀਆਂ, ਤੁਹਾਡਾ ਵੇਟ ਚੈੱਕ ਹੋਏਗਾ, ਲਾਈਕ ਹਾਈਟ ਚੈੱਕ ਹੋ ਜਾਏਗੀ ਹੈ ਨਾ, ਨੋਰਮਲ ਥਿੰਗਸ ਉਹ ਚੈੱਕ ਕਰਦੇ ਆ। ਤੇ ਅਗਰ ਉਹ ਫੀਸ ਤੁਹਾਨੂੰ ਪੇ ਕਰਨੀ ਪਏਗੀ, ਤੇ ਫੀਸ ਮੈਡੀਕਲ ਅਰਾਊਂਡ ਦੀ ਜਦੋਂ ਤੱਕ ਮੈਨੂੰ ਯਾਦ ਆ, ਫੀਸ ਆਈ ਗੈਸ 5000 ਦੇ ਪਰ 5000 ਰੁਪਇਆ ਲੱਗਦਾ ਵਾ ਪਰ ਪਰਸਨ ਦਾ ਇੰਡੀਆ 'ਚ ਮੈਡੀਕਲ ਦਾ। ਸ਼ਾਇਦ ਹੁਣ ਚੇਂਜ ਵੀ ਹੋ ਗਿਆ ਹੋਏ। ਤੇ ਵੈਕਸੀਨੇਸ਼ਨ ਰਿਕਾਰਡ ਜ਼ਰੂਰ ਲੈ ਜਾਓ ਮੈਡੀਕਲ ਕਰਾਉਣ ਲੱਗੇ। ਤੇ ਤੁਸੀਂ ਫੋਨ ਕਰਕੇ ਕਹਿ ਸਕਦੇ ਹੋ ਕਿ ਮੈਂ ਵੀਜ਼ਾ ਲਾਉਣ ਤੋਂ ਪਹਿਲਾਂ ਮੈਡੀਕਲ ਕਰਾਉਣਾ, ਤੁਹਾਨੂੰ ਮਨਾ ਨਹੀਂ ਕਰ ਸਕਦੇ। ਤੇ ਰਿਸਿਪਟ ਲੈਣੀ ਨਾ ਭੁੱਲਿਓ ਮੈਡੀਕਲ ਦੀ, ਔਰ ਰਿਸਿਪਟ ਤੁਸੀਂ ਆਪਾਂ ਬਾਅਦ 'ਚ ਅਪਲੋਡ ਕਰ ਦੇਣੀ ਆ ਅਕਾਊਂਟ ਕ੍ਰੀਏਟ ਕਰਨ ਲੱਗੇ। ਤੇ ਗੱਲ ਕਰੀਏ ਇੰਸ਼ੋਰੈਂਸ ਦੀ, ਤੁਹਾਨੂੰ ਇੰਸ਼ੋਰੈਂਸ ਚਾਹੀਦੀ ਆ, ਉਹਦੀ 1 ਸਾਲ ਦੀ ਇੰਸ਼ੋਰੈਂਸ ਦੀ ਫੀਸ ਤੁਸੀਂ ਐਡਵਾਂਸ ਪੇ ਕਰਕੇ ਅਕਾਊਂਟ ਕ੍ਰੀਏਟ ਕਰਨ ਲੱਗੇ ਉੱਥੇ ਇੱਕ ਡਾਕੂਮੈਂਟ ਅਪਲੋਡ ਕਰਨਾ ਇੰਸ਼ੋਰੈਂਸ ਦਾ, ਕਿ ਤੁਸੀਂ ਇੰਸ਼ੋਰੈਂਸ ਲੈ ਲਈ ਆ, 1 ਸਾਲ ਦੀ ਇੰਸ਼ੋਰੈਂਸ ਦੀ ਫੀਸ ਪੇ ਕਰਤੀ ਆ। ਤੇ ਇੰਸ਼ੋਰੈਂਸ 1 ਲੱਖ ਦੀ ਇੰਸ਼ੋਰੈਂਸ ਚਾਹੀਦੀ ਆ। ਤੇ ਜੇ ਤੁਸੀਂ ਕਿੰਨੇ ਕੁ ਦੀ ਪੈਂਦੀ ਹੈ, ਜੇ ਅਰਾਊਂਡ 1500 2000 ਤੋਂ ਸ਼ੁਰੂ ਹੋ ਜਾਂਦੀ ਪਰ ਪਰਸਨ ਪਰ ਈਅਰ ਦੀ। ਤੇ ਇਹ ਤੁਹਾਡੇ 'ਤੇ ਹੈ, ਤੁਸੀਂ ਇਕੱਠੀ ਪੇ ਕਰਨੀ ਆ, ਕਿੰਨੀ ਕਵਰੇਜ ਲੈਣੀ, ਕਵਰੇਜ ਤੁਸੀਂ ਵਧਾ ਵੀ ਸਕਦੇ ਹੋ ਹੈ ਨਾ। 1 ਲੱਖ ਦੀ ਮਿਨੀਮਮ ਚਾਹੀਦੀ ਹੈ, $1 ਲੱਖ ਦੀ। ਤੇ ਇਹ ਵੀ ਡਿਪੈਂਡ ਕਰਦਾ ਆਈ ਗੈਸ ਕਿ ਪੇਰੈਂਟਸ ਦੀ ਏਜ ਕਿੰਨੀ ਆ, ਉਹਨਾਂ ਦੀ ਕੋਈ ਪਿੱਛੇ ਮੈਡੀਕਲ ਹਿਸਟਰੀ ਚੱਲ ਰਹੀ ਆ, ਉਸ ਦੇ ਅਕੋਰਡਿੰਗ ਫੀਸ ਵੇਰੀ ਵੀ ਕਰ ਸਕਦੀ ਹੈ। ਤੇ ਜਨਰਲੀ ਮੈਂ ਤੁਹਾਨੂੰ ਦੱਸਾਂ ਕਿ $200-250 ਪਰ ਮੰਥ ਦੀ ਹੁੰਦੀ ਹੈ। ਤੇ ਕੁਝ ਕੰਪਨੀਆਂ ਡਿਸਕਾਊਂਟ ਵੀ ਕਰਦੀਆਂ ਜੇ ਤੁਸੀਂ ਐਡਵਾਂਸ ਪੇ ਕਰ ਦਿਓ ਹੈ ਨਾ। ਤੇ ਜੇ ਤੁਸੀਂ ਹੋਰ ਜਾਣਨਾ ਚਾਹੁੰਦੇ ਹੋ ਕਿ ਮੈਂ ਇੰਸ਼ੋਰੈਂਸ ਕਿੱਦਾਂ ਲਈ ਹੈ, ਮੈਂ ਐਕਚੁਅਲੀ ਫੁੱਲ ਫੀਸ ਪੇ ਨਹੀਂ ਕਰੀ ਸੀ, ਮੈਂ 2 ਮੰਥ ਦੀ ਫੀਸ ਪੇ ਕਰੀ ਸੀ। 2 ਮੰਥ ਦੀ ਹੀ ਮੈਂ ਇੰਸਟਾਲਮੈਂਟ ਪੇ ਕਰਕੇ ਸਾਲ ਦੀ ਕਵਰੇਜ ਲੈ ਲਈ ਸੀਗੀ। ਜੇ ਤੁਸੀਂ ਜਾਣਨਾ ਚਾਹੁੰਦੇ ਤਾਂ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲਾ ਸਟੈਪ ਹੈ ਅਕਾਊਂਟ ਕ੍ਰੀਏਟ ਕਿੱਦਾਂ ਕਰਨਾ। ਤੇ ਅਕਾਊਂਟ ਕ੍ਰੀਏਸ਼ਨ ਦੀ ਵੀਡੀਓ ਮੈਂ ਇੱਕ ਅਲੱਗ ਤੋਂ ਬਣਾਉਂਗਾ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ, ਉਹਦੇ 'ਚ ਬਹੁਤ ਸਾਰੇ ਸਟੈਪਸ ਆ, ਉਹ ਮੈਂ ਇੱਕ ਅਲੱਗ ਵੀਡੀਓ ਬਣਾਉਂਗਾ। ਤੇ ਜ਼ਰੂਰ ਦੇਖਿਓ ਅਗਲੀ ਵੀਡੀਓ। ਇਸ ਵੀਡੀਓ 'ਚ ਮੈਂ ਸਿਰਫ ਤੁਹਾਡੇ ਨਾਲ ਦੱਸ ਰਿਹਾ ਡਾਕੂਮੈਂਟ ਕੀ ਚਾਹੀਦੇ, ਸਾਰਾ ਪ੍ਰੋਸੈਸ ਕੀ ਆ, ਕਿਹੜੇ ਸਟੈਪਸ ਹੁੰਦੇ ਆ, ਸਿਰਫ ਉਹਨਾਂ ਬਾਰੇ ਜਾਣਕਾਰੀ ਦੇ ਰਿਹਾ ਵਾਂ। ਬਾਇਓਮੈਟ੍ਰਿਕ, ਤੇ ਜੇ ਤਾਂ ਤੁਸੀਂ ਪਹਿਲਾਂ ਕਦੇ ਬਾਇਓਮੈਟ੍ਰਿਕ ਕਰਾਏ ਹੋਏ ਆ ਤਾਂ ਉਹ ਵੀ ਤੁਹਾਡੇ ਯੂਜ਼ ਹੋ ਜਾਣਗੇ, ਤੇ ਜੇ ਨਹੀਂ ਕਰਾਏ ਹੋਏ ਤਾਂ ਵੀ ਕੋਈ ਗੱਲ ਨਹੀਂ। ਬਾਇਓਮੈਟ੍ਰਿਕ ਜਦੋਂ ਤੁਸੀਂ ਅਕਾਊਂਟ ਕ੍ਰੀਏਟ ਕਰ ਲਓਗੇ, ਸਾਰਾ ਕੁਝ ਭਰ ਦੋਗੇ ਨਾ, ਇਨਫੋਰਮੇਸ਼ਨ ਆਪਦੀ ਸਾਰੀ ਇਨਫੋਰਮੇਸ਼ਨ ਭਰ ਦੇਣੀ ਆ, ਤੇ ਸਾਰੇ ਡਾਕੂਮੈਂਟ ਲੱਗ ਜਾਣੇ ਆ। ਉਸ ਤੋਂ ਬਾਅਦ ਤੁਹਾਨੂੰ ਤੁਹਾਡੇ ਅਕਾਊਂਟ ਦੇ ਵਿੱਚ ਹੀ ਇੱਕ ਰਿਕੁਐਸਟ ਆ ਜਾਏਗੀ ਕਿ ਬਾਇਓਮੈਟ੍ਰਿਕ ਤੁਸੀਂ ਆਪਣੇ ਸਟਾਰਟ ਕਰ ਲਓ ਜਾਂ ਕਰਵਾ ਲਓ। ਉਹ ਇੱਕ ਲੈਟਰ ਆਏਗੀ ਜਿਹਦੇ 'ਤੇ ਮਤਲਬ ਅਪਰੂਵਲ ਔਫੀਸ਼ੀਅਲ ਲੈਟਰ ਆਏਗੀ ਤੁਹਾਨੂੰ। ਉਹ ਲੈਟਰ ਦਾ ਪ੍ਰਿੰਟ ਆਊਟ ਕਢਾ ਕੇ ਤੁਸੀਂ VFS ਗਲੋਬਲ 'ਤੇ ਜਾ ਕੇ ਆਪਣੀ ਅਪੋਇੰਟਮੈਂਟ ਬੁੱਕ ਕਰ ਲੈਣੀ ਆ, ਤੇ ਉਸ ਤੋਂ ਬਾਅਦ ਤੁਸੀਂ ਆਪਣੇ ਬਾਇਓਮੈਟ੍ਰਿਕ ਕਰਵਾ ਲੈਣੇ ਆ। ਤੇ ਬਾਇਓਮੈਟ੍ਰਿਕ ਦੇ ਖਰਚੇ ਦੀ ਗੱਲ ਕਰਾਂ ਤਾਂ ਆਈ ਗੈਸ ਅਪੋਇੰਟਮੈਂਟ ਦੀ ਮੈਨੂੰ ਲੱਗਦਾ ਫੀਸ ਨਹੀਂ ਹੈਗੀ, ਪਰ ਅੱਜ ਕੱਲ੍ਹ ਰੱਬ ਹੀ ਰੱਖਾ ਵਾ ਤੁਹਾਡਾ ਅਪੋਇੰਟਮੈਂਟਾਂ 'ਚ, ਕਿਉਂਕਿ ਡਿਲੇ ਬਹੁਤ ਚੱਲ ਰਿਹਾ। ਤੇ ਏਜੰਟ ਮੇਰੇ ਹਿਸਾਬ ਨਾਲ ਜਿੱਥੋਂ ਪੈਸੇ ਬਣਾ ਲਓ ਬਣਾਈ ਜਾਂਦੇ ਆ। ਤੇ ਮੈਂ ਵੀ ਆਪਣੇ ਮਮ ਡੈਡ ਦੀ ਅਪੋਇੰਟਮੈਂਟ 20,000 'ਚ ਲਈ ਸੀਗੀ,
ਏਜੰਟ ਦੇ ਥਰੂ। ਜੋ ਮੈਂ ਆਨਲਾਈਨ ਚੈੱਕ ਕਰਦਾ ਸੀਗਾ ਤਾਂ ਸਲੋਟਸ ਹੀ ਅਵੇਲੇਬਲ ਨਹੀਂ ਹੁੰਦੇ ਸੀਗੇ। ਤੇ ਜੇ ਤੁਸੀਂ ਕਿਸੇ ਹੋਰ ਸਟੇਟ ਨੂੰ ਸਿਲੈਕਟ ਕਰਕੇ ਅਪਾਇੰਟਮੈਂਟ ਬੁੱਕ ਕਰ ਲਓ ਤਾਂ ਉਹ ਵੀ ਟਰਾਈ ਕਰ ਸਕਦੇ ਹੋ। 20,000 ਏਜੰਟ ਨੂੰ ਦੇਣਾ ਹੈ ਨਾ, 5,000 ਦੀ ਫਲਾਈਟ, ਜੇ 5,000 'ਚ ਹੁੰਦੀ ਹੈ ਬੁੱਕ ਟਿਕਟ ਤੁਹਾਡੀ, ਤਾਂ 5,000 'ਚ ਫਲਾਈਟ ਬੁੱਕ ਕਰਕੇ ਨਾਲੇ ਸਟੇਟ ਘੁੰਮਿਆ, ਨਾਲੇ ਬਾਇਓਮੈਟ੍ਰਿਕ ਕਰਾ ਲਓ ਹੈ ਨਾ। ਜੇ ਤੁਸੀਂ ਕਰ ਸਕਦੇ ਹੋ ਤਾਂ ਇਹ ਵੀ ਕਰ ਸਕਦੇ ਹੋ। ਤੇ ਨੀਚੇ ਕਮੈਂਟ ਕਰਕੇ ਦੱਸਿਓ ਕਿ ਬਾਇਓਮੈਟ੍ਰਿਕ 'ਚ ਪ੍ਰੋਬਲਮ ਆ ਰਹੀਆਂ ਕਿ ਨਹੀਂ ਆ ਰਹੀਆਂ, ਤਾਂ ਕਿ ਜੇ ਹੋਰ ਕੋਈ ਵੀਡੀਓ ਦੇਖੇ ਤਾਂ ਉਹਨੂੰ ਵੀ ਇਨਫੋਰਮੇਸ਼ਨ ਮਿਲ ਸਕੇ। ਤੇ ਲਾਸਟ ਸਟੈਪ ਹੈ ਪਾਸਪੋਰਟ ਸਟੈਂਪਿੰਗ। ਜਦੋਂ ਤੁਸੀਂ ਪੂਰੀ ਐਪਲੀਕੇਸ਼ਨ ਲਾ ਦੇਣੀ ਹੈ, ਬਾਇਓਮੈਟ੍ਰਿਕ ਜਦੋਂ ਤੁਸੀਂ ਕਰਾਓਗੇ ਤਾਂ ਉਹ ਆਪਣੇ ਆਪ ਤੁਹਾਡੇ ਅਕਾਊਂਟ 'ਚ ਸ਼ੋਅ ਕਰਨ ਲੱਗ ਜਾਣਗੇ ਕਿ ਤੁਹਾਡੇ ਬਾਇਓਮੈਟ੍ਰਿਕ ਡਨ ਹੋ ਗਏ ਆ। ਤੁਹਾਨੂੰ ਕੁਝ ਵੀ ਅਪਲੋਡ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਤੇ ਉਸ ਤੋਂ ਬਾਅਦ ਤੁਸੀਂ ਵੇਟ ਕਰਨੀ ਆ, ਤੇ ਵੇਟ ਟਾਈਮ ਵੇਰੀ ਕਰਦਾ ਰਹਿੰਦਾ ਕਿ ਇਸ ਟਾਈਮ ਵੇਟ ਟਾਈਮ ਕਿੰਨਾ ਚੱਲ ਰਿਹਾ। ਵੇਟ ਟਾਈਮ ਚੈੱਕ ਕਰਨ ਵਾਸਤੇ ਤੁਸੀਂ ਆਹ ਲਿੰਕ ਤੇ ਜਾ ਕੇ ਚੈੱਕ ਕਰ ਸਕਦੇ ਹੋ। ਤੇ ਜਦੋਂ ਤੁਹਾਡੀ ਐਪਲੀਕੇਸ਼ਨ ਪ੍ਰੋਸੈਸ ਹੋ ਗਈ ਪੂਰੀ, ਤੁਹਾਨੂੰ ਮੇਲ ਆ ਜਾਏਗੀ, ਅਕਾਊਂਟ ਖੋਲ ਕੇ ਚੈੱਕ ਕਰ ਲੈਣਾ। ਉਸ ਤੋਂ ਬਾਅਦ ਤੁਹਾਨੂੰ ਇੱਕ ਫਿਰ ਰਿਕੁਐਸਟ ਆ ਜਾਏਗੀ ਪਾਸਪੋਰਟ ਸਬਮਿਸ਼ਨ ਦੀ। ਤੁਸੀਂ ਪਾਸਪੋਰਟ ਸਬਮਿਟ ਕਰਨੇ ਆ ਵੀਜ਼ਾ ਲਾਉਣ ਵਾਸਤੇ। ਤੇ ਸੇਮ ਪ੍ਰੋਸੈਸ ਹੈ ਜਿੱਦਾਂ ਬਾਇਓਮੈਟ੍ਰਿਕ ਦਾ। ਤੇ ਅਗੇਨ ਤੁਸੀਂ ਆਈ ਗੈਸ ਅਪਾਇੰਟਮੈਂਟ ਲੈਣੀ ਪਏਗੀ, ਤੇ ਜਾਂ ਤੁਸੀਂ ਮੈਨੂੰ ਲੱਗਦਾ ਡਾਇਰੈਕਟ ਵੀ ਜਾ ਸਕਦੇ ਹੋ ਪਾਸਪੋਰਟ ਸਟੈਂਪਿੰਗ 'ਚ। ਤੇ 20 ਡੇਜ਼ ਅੱਜ ਕੱਲ੍ਹ ਲੱਗ ਰਹੇ ਆ ਪ੍ਰੈਜ਼ੈਂਟ ਟਾਈਮ 'ਚ। 20 ਡੇਜ਼ ਲੱਗ ਰਿਹਾ ਸਟੈਂਪਿੰਗ ਨੂੰ। ਜਦੋਂ ਤੁਸੀਂ ਪਾਸਪੋਰਟ ਸਬਮਿਟ ਹੋ ਜਾਂਦਾ ਉਸ ਤੋਂ ਬਾਅਦ 20 ਦਿਨ ਲੱਗ ਰਹੇ ਆ ਸਟੈਂਪਿੰਗ ਨੂੰ। ਤੇ ਏਜੰਟ ਵੀ ਅੱਜ ਕੱਲ੍ਹ ਇਹਦੇ ਵੀ ਪੈਸੇ ਲੈ ਰਹੇ ਆ, ਤੇ ਤੁਹਾਡੇ ਤੇ ਤੁਸੀਂ ਆਪੇ ਕਰਾਉਣਾ ਕਿ ਏਜੰਟ ਤੋਂ ਕਰਾਉਣਾ ਵਾ। ਐਂਡ ਆਈ ਗੈਸ ਏਜੰਟ 5,000 ਰੁਪਇਆ ਲੈ ਰਿਹਾ ਵਾ ਪਾਸਪੋਰਟ ਸਟੈਂਪਿੰਗ ਦਾ। ਤੇ ਇੱਕ ਤੁਸੀਂ ਕੋਰੀਅਰ ਸਰਵਿਸ ਵੀ ਯੂਜ਼ ਕਰ ਸਕਦੇ ਹੋ ਪਾਸਪੋਰਟ ਸਟੈਂਪਿੰਗ ਲਈ। ਤੇ ਕੋਰੀਅਰ ਸਰਵਿਸ ਅਗੇਨ VFS ਤੋਂ ਬੁੱਕ ਹੋ ਜਾਂਦੀ ਹੈ। ਤੁਸੀਂ ਵੈਬਸਾਈਟ 'ਤੇ ਜਾ ਕੇ ਕੋਰੀਅਰ ਸਰਵਿਸ ਵੀ ਬੁੱਕ ਕਰ ਸਕਦੇ ਹੋ। ਉਹ ਤੁਹਾਨੂੰ ਘਰੋਂ ਪਾਸਪੋਰਟ ਪਿਕ ਕਰ ਲੈਣਗੇ ਤੇ ਘਰੇ ਹੀ ਡਰੋਪ ਕਰ ਦੇਣਗੇ। ਇਸ ਤੋਂ ਇਲਾਵਾ ਕੁਝ ਹੋਰ Q&A ਹੈ, ਲਾਈਕ ਕਾਮਨ ਕੁਐਸਚਨ ਜੋ ਸਭ ਦੇ ਹੁੰਦੇ ਆ ਕਿ ਪ੍ਰੋਸੈਸਿੰਗ ਟਾਈਮ ਕਿੱਦਾਂ ਚੈੱਕ ਕਰਨਾ ਹੈ ਨਾ, ਉਹ ਮੈਂ ਦੱਸ ਹੀ ਦਿੱਤਾ, ਇੱਦਾਂ ਕਰ ਸਕਦੇ ਹੋ। ਤੇ ਕਨਫਿਊਜ਼ਨ ਹੁੰਦੀ ਬਹੁਤ ਵੱਡੀ ਕਿ ਜਦੋਂ ਤੁਸੀਂ ਚੈੱਕ ਕਰਦੇ ਹੋ ਵੀਜ਼ਾ ਦੀਆਂ ਰਿਕੁਆਇਰਮੈਂਟ ਸੁਪਰ ਵੀਜ਼ਾ ਦੀਆਂ, ਕਿ ਉੱਥੇ ਲਿਖਿਆ ਹੁੰਦਾ ਹੈ ਕਿ ਅਪਲਾਈ ਸੁਪਰ ਵੀਜ਼ਾ ਫਰੋਮ ਆਊਟਸਾਈਡ ਕੈਨੇਡਾ ਹੈ ਨਾ। ਕਈ ਲੋਕ ਸਮਝ ਜਾਂਦੇ ਆ ਕਿ ਮੈਂ ਕੈਨੇਡਾ 'ਚੋਂ ਅਪਲਾਈ ਨਹੀਂ ਕਰ ਸਕਦਾ ਹੈ ਨਾ। ਤੁਸੀਂ ਅਪਲਾਈ ਕਰ ਸਕਦੇ ਹੋ, ਬਸ ਤੁਹਾਡੇ ਪੇਰੈਂਟਸ ਹੈ ਉਹ ਕੈਨੇਡਾ 'ਚ ਨਹੀਂ ਹੋਣੇ ਚਾਹੀਦੇ। ਇੱਕ ਸਭ ਤੋਂ ਵੱਡਾ ਕੁਐਸਚਨ ਹੁੰਦਾ ਕਿ ਮੈਂ ਐਜ਼ ਅ ਚਾਈਲਡ ਆਪਣੇ ਪੇਰੈਂਟਸ ਦੇ ਬਿਹਾਫ 'ਤੇ ਵੀਜ਼ਾ ਲਾ ਸਕਦਾ ਕਿ ਨਹੀਂ, ਤਾਂ ਤੁਸੀਂ ਲਾ ਸਕਦੇ ਹੋ, ਯੈਸ। ਤੇ ਲਾਸਟ 'ਤੇ ਇੱਕ ਕੁਐਸਚਨ ਹੁੰਦਾ ਵਾ ਕਿ ਖਰਚਾ ਕਿੰਨਾ ਆਉਂਦਾ ਹੈ ਨਾ ਟੋਟਲ ਵੀਜ਼ਾ ਲਾਉਣ ਦਾ। ਤੇ ਅਗਰ ਤੁਸੀਂ ਕੈਨੇਡਾ 'ਚੋਂ ਵੀਜ਼ਾ ਆਪੇ ਲਾਉਣਾ ਵਾ, ਏਜੰਟ ਦੇ ਥਰੂ ਨਹੀਂ ਲਾਉਣਾ, ਤਾਂ ਆਪੇ ਜੋ ਗਵਰਨਮੈਂਟ ਦੀ ਅਫੀਸ਼ੀਅਲ ਫੀਸ ਆ ਉਹ 2% ਦੀ ਇਨਕਲੂਡਿੰਗ ਬਾਇਓਮੈਟ੍ਰਿਕ ਦੀ ਫੀਸ ਵਿੱਚ, ਵੀਜ਼ਾ ਦੀ ਫੀਸ ਵਿੱਚ, ਤੇ 2% ਦੀ ਫੀਸ ਅਰਾਊਂਡ $400 ਹੈ। $400 'ਚ ਤੁਸੀਂ ਆਪੇ ਵੀਜ਼ਾ ਲਾ ਸਕਦੇ ਹੋ। ਇਹ ਇੱਥੋਂ ਦੀ ਅਫੀਸ਼ੀਅਲ ਫੀਸ ਹੈ। ਇੰਸ਼ੋਰੈਂਸ ਦੀ ਫੀਸ ਇਸ ਤੋਂ ਲੱਗ ਗਿਆ। ਤੇ ਏਜੰਟ ਦੀ ਆਈ ਗੈਸ ਵੇਰੀ ਕਰਦੀ ਆ ਕਿ ਕੁਛ ਆਈ ਗੈਸ 1500 ਵੀ ਚਾਰਜ ਕਰ ਲੈਂਦੇ ਆ, ਕੋਈ ਘੱਟ ਵੀ ਕਰ ਲੈਂਦੇ ਆ, ਤੁਹਾਡੇ ਤੇ ਹੈ। ਤੁਸੀਂ ਕੰਫਰਟੇਬਲ ਹੋ ਆਪੇ ਲਾਉਣ 'ਚ ਆਪੇ ਲਾ ਲਓ, ਜੇ ਨਹੀਂ ਆ ਤਾਂ ਏਜੰਟ ਤੋਂ ਲਵਾ ਸਕਦੇ ਆ। ਤੇ ਇਸ ਵੀਡੀਓ 'ਚ ਇੰਨਾ ਹੀ ਆ। ਅਗਲੀ ਵੀਡੀਓ ਜ਼ਰੂਰ ਦੇਖਿਓ। ਉਸ ਵੀਡੀਓ 'ਚ ਮੈਂ ਤੁਹਾਨੂੰ ਸਾਰੀ ਡਿਟੇਲ ਦਊਂਗਾ, ਵੀਜ਼ਾ ਲਾਉਣਾ ਕਿੱਦਾਂ, ਡਾਟਾ ਫਿਲ ਕਿੱਦਾਂ ਕਰਨਾ, ਕਿਹੜੇ ਸਟੈਪ ਹੈ, ਡਾਕੂਮੈਂਟਸ ਕਿੱਦਾਂ ਅਪਲੋਡ ਕਰਨੇ ਆ, ਤੇ ਬੈਸਟ ਰੀਜ਼ਨ ਕੀ ਲਿਖੇ ਕਿ ਰੀਜ਼ਨ ਲਿਖਣਾ ਹੁੰਦਾ ਉਸ ਬੇਸ ਤੇ ਸਿਲੈਕਟ ਹੁੰਦਾ ਤੁਹਾਨੂੰ ਵੀਜ਼ਾ ਮਿਲਣਾ ਹੈ ਜਾਂ ਨਹੀਂ, ਤੇ ਉਹ ਰੀਜ਼ਨ ਕੀ ਲਿਖਿਆ ਜਾਵੇ। ਤੇ ਕੁਝ ਟਿਪਸ ਮੈਂ ਦਊਂਗਾ ਕਿ ਮੈਂ ਆਪਣੇ ਵੀਜ਼ਾ ਲਾਉਣ ਟਾਈਮ ਮੈਂ ਰੀਜ਼ਨ ਕੀ ਦੱਸਿਆ ਸੀਗਾ, ਜਿਸ ਬੇਸ ਤੇ ਮੇਰਾ ਵੀਜ਼ਾ ਅਪਰੂਵ ਹੋਇਆ ਵਾ, ਤੇ ਤੁਸੀਂ ਵੀ ਕਰਵਾ ਸਕਦੇ ਹੋ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ।